ਦੇ ਖੁਦਾ ਹੋਣਾ ਬੱਚੇ ਸਾਈਡ ਤੇ ਹੋਈ ਆ ਤੈਨੂੰ ਟੱਕਰ ਪੈ ਸਾਈਡ ਤੇ ਹੋਏ ਟੱਕਰ ਹੀ ਮਾਰਦਾ ਜੀ ਉਹ ਬੜਾ ਭਾਰੀ ਆ ਓਏ ਬੜਾ ਭਾਰੀ ਆ ਭੁੱਲ ਗਈ ਯਾਰ ਅਸੀਂ ਓਏ ਪਿੱਛੇ ਹੋ ਜਾਣਾ ਇੱਧਰ ਜੇ ਭਜਾਣਾ ਹੀ ਨਾ ਤੈਨੂੰ ਇੱਕ ਸਟਿੰਗ ਦੀ ਬੋਤਲ ਪਿਆ ਦੇ ਫਿਰ ਵੇਖ ਤੇ ਇਹਦੀ ਰੱਸੀ ਆਪਣੇ ਲੱਕ ਦੇ ਨਾਲ ਬੰਨ ਲਈ ਠੀਕ ਹੈ ਫਿਰ ਤੂੰ ਲਾਹੌਰ ਕਰਾਚੀ ਸਾਰੇ ਸ਼ਹਿਰ ਫੇਰ ਕੇ ਆਏ ਕਸਮ ਮਾਰ ਕੇ ਖੁਦ ਮੈਨੂੰ ਅੰਦਰ ਹੀ ਫਿੱਟ ਕਰਦੇ ਨਹੀਂ ਉਹ ਜਾ ਲੱਗਿਆ ਉਧਰ ਹੀ ਅੱਛਾ ਅੱਛਾ ਪੂਰਾ ਓਏ ਤੈਨੂੰ ਐ ਕਿ ਇੱਥੋਂ ਮੱਛਾ ਦੌੜ ਲਾਈਏ ਤੇ ਸਾਡੀ ਇੱਥੇ ਅੰਮਾ ਕਸੀਟੋ ਹੋਏ ਕੰਮ ਬੱਕਰੇ ਕੋ ਨਾ ਕਸੀਟ ਬਸ ਹੋਲੀ ਜਾ ਆਜੀ ਓਏ ਆ ਗਈ ਓਏ ਸਕੂਨ ਕਰ ਓਏ ਤੂੰ ਨਸ਼ੀ ਤੇ ਨਾ ਲਾ ਤੁਹਾਨੂੰ ਕੀ ਖੱਟਾ ਮਿੱਠਾ ਖਵਾਉਣਾ ਮੈਂ ਚੰਗੀ ਸ਼ਾ ਖਵਾ ਨੂੰ ਕੁਝ ਸਟਿੰਗ ਪਾ ਇਹਦੇ ਵਿੱਚ ਕੁਝ ਸਟਿੰਗ ਪਾ ਕੋਕ ਪਾ ਇਹਨੂੰ ਬੋਤਲ ਪਿਆਉਣਾ ਲਿਆ ਬੋਤਲ ਲੋ ਭਾਈ ਬੋਤਲ ਪੀ ਲਗੇ ਤੇ ਥੋੜੀ ਜੀ ਨੂੰ ਦੇ ਇਹਨਾਂ ਬੱਚਾ ਪਾਰਟੀ ਵੇਖ ਲਓ ਜਲਦੀ ਪੀ ਲੈ ਸਾਰੀ ਬੱਚੇ ਵੀ ਠੀਕ ਹੈ ਅਨਸਕਸੈਸ ਕਿ ਪਿੱਛੋਂ ਮੜਾ ਲੱਗ ਬਣ ਕੇ ਕਹਿੰਦੀ ਮੇਰੀ ਰਾਮਨ ਨੋੜਿਆ ਜੀ ਦਿਲ ਕੀ ਧੜਕਨ ਪੜ ਕੇ हम पैड लेके जा रहे हैं देखो आगे ਮਤ ਆਪੀ ਖੋਲ ਮੈਨੂੰ ਟੱਕਰ ਮਾਰ ਦੇਗਾ ਹੀ ਮਰੇ ਅਰੇ ਉੱਤੇ ਢਾਲ ਦੇਣਾ ਓਏ ਬੱਚਿਓ ਇਹ ਫਿਜ਼ਾਨ ਰਾਣਾ ਸਾਹਿਬ ਆਪਣੀ ਸ਼ਿਆਰੀ ਵਿਖਾ ਲਗੇ ਨੇ ਹੁਣ ਦੇਖਦੇ ਕੀ ਕਰਦੇ ਨੇ ਯਾਰ ਮੇਰੇ ਨਾਲ ਕੀ ਹੋਏਗਾ ਪਿੱਛੇ ਹੋ ਜਾ ਨੇ ਭਜਣਾ ਹੀ ਅਲੀ ਥੱਲੇ ਹੋਈ ਆ ਚੱਲ ਬਾਹਰ ਨੂੰ ਲੈ ਇਸ ਰੱਸੀ ਲੋ ਭਾਈ ਓਏ ਟੱਪ ਚੁੱਕ ਲੈ ਨਾ ਖਿੱਚ ਇੱਕ ਮਿੰਟ ਓਏ ਬੱਚਾ ਬੁਲਾ ਓਏ ਦੁੱਲੀ ਬੁਲਾ ਓਏ ਦਿੱਲੀ ਇੱਧਰ ਆ ਇਹਦਾ ਟੱਪ ਫੜ ਲੋ ਭਾਈ ਟੱਪ ਅੱਗੇ ਕਰਨੀ ਕੁੱਤਿਆਂ ਵਾਲੇ ਜੇ ਅੱਗੇ ਕਰਨੀ ਇਹਦੇ ਨਾਲ ਫੜ ਚੁੱਕ ਉਹ ਚੁੱਕ ਅਰੇ ਮਾਰਦਾ ਨਹੀਂ ਹੈ ਇਹਦੇ ਅੱਗੇ ਕੀ ਕਰ ਉਧਰ ਨੂੰ ਲੋ ਭਾਈ ਆ ਵੇਖਣੇ ਹੁਣ ਹੁੰਦਾ ਕਿ ਇੱਥੇ ਅੱਗੇ ਕਾਰੋ ਬਣੇ ਓਏ ਉਹਦੇ ਅੱਗੇ ਕਾੜੇ ਹੁੰਦਾ ਦਿਆ ਬੰਦਿਆ ਪਾਣ ਦੇ ਪੜਾ ਦੁੱਲੀ ਪੜਾ ਉਹਨੂੰ ਡਰ ਪੈ ਗਿਆ ਇੱਧਰ ਹੋਇਆ ਫੜ ਟੱਪ ਪਹਿਲੀ ਟੱਕਰ ਤੈਨੂੰ ਮੈਂ ਟੱਪ ਫੜਨਾ ਭਾਈ ਬਸ ਤੁਸੀਂ ਆਪਣਾ ਆਪ ਬਚਾਇਓ ਦੌੜੀ ਉਹਦੇ 3 2 1 ਓਏ ਰਾਮ ਸੇ ਤੂੰ ਭਾਈ ਨੂੰ ਖਿੱਚ ਲਓ ਚੱਲ ਇਹਨੂੰ ਬਾਹਰ ਨੂੰ ਖਿੱਚ ਲਓ ਫੇਰ ਕੋ ਇਹ ਦੋਨੇ ਹੀ ਭਰਾ ਡਰਦੇ ਨੇ ਬਾਹਰ ਕੱਢਣਾ ਓਏ ਰਾਮ ਸੇ ਖੈਂਜ ਨਾ ਉਹ ਬੱਚੀ ਪਿੱਛੇ ਕਰ ਪਿੱਛੇ ਰਹਿ ਕਾਕਾ ਲੋ ਭਾਈ ਇਹਨੂੰ ਬਾਹਰ ਕੱਢਣ ਵਾਸਤੇ 2 ਬੰਦੇ ਨੇ ਕਾਬੂ ਆਂਦੇ ਤੇ ਇਹਨੂੰ ਫਿਰ ਲਾਲ ਕਰਨ ਵਾਸਤੇ ਘੱਟ 12 ਬੰਦੇ ਚਾਹੀਦੇ ਨੇ ਲੋ ਭਾਈ ਖੈਂਜ ਕਿਉਂ ਰਾ ਉਹ ਅੰਦਰ ਹੀ ਸਹੀ ਹੋ ਲਿਆ ਨਾ ਮਜ਼ਾ ਆਇਆ ਉਹ ਰਸੀਆ ਨੂੰ ਟੈਡ ਰੱਖੀ ਹੈਲੋ ਮੈਂ ਬਲੇ ਕਾਸ ਵੀ ਕੋਈ ਤੂੰ ਤੇ ਇਹਨੂੰ ਲਵੇੜ ਕੇ ਮੈਂ ਉਹਨੂੰ ਲੈ ਨਾ ਤੂੰ ਕਿਤੇ ਜਾਂਦਾ ਨਾ ਬੋਆ ਕਿਤੇ ਜਾ लो भाई पाल लो बिस्मिल्लाह हो जाए शुरू भाग दादा ना आई अल्लाह पट्ठे खा जेड़े तेरे क्या दीवार है लगी नहीं है भाई दोनों एक साइड से होकर दो हम बाहर हैं पट्टी डोन साहब भी आ लगे ने बाहर कढ़ना से हुन देखने और कितने बंदे चाहिए ने कोई भी नहीं अंदर ਖੈਂਜ ਨਾ ਕਾਦੀ ਖੈਂਜ ਓਏ ਇਹਨੂੰ ਤੇ ਲੈ ਜਾ ਪਿੱਛੇ ਕਿੱਥੇ ਟੋ ਇਹਨੂੰ ਨਾ ਫੜ बकरे को ना घसीट ਬਸ ਹੋਲੀ ਜਾ ਕਾਦੀ ओए आ गई ओए ਸਕੂਨ ਕਰ ਓਏ ਆਇਸਾ ਖਾਣੇ ਦੇ ਖਿਲਾ ਬਸ ਸਕੂਨ ਕਰ ਆਇਸਾ ਥੋੜੀ ਨਾ ਢੱਲੀ ਛੱਡ भाई ताड़ी लगता नहीं तुम आज बच जाओगे ਅੰਦਰ ਹੋਈਆ ਲਾਲ ਸ਼ਰਟ ਪਾਈ ਤੂੰ ਅੰਦਰ ਹੋਈਆ ਜਾਨ ਟੱਪ ਆ ਗਏ ਸਾਰੇ ਆ ਗਏ ਘਰ ਟੱਪ इधर इरादे मैंने कुछ नहीं एक नहीं लगन दे मेरे नाम अब बड़ा महंगा फोन ही नहीं वेखते हैं
ਕਹਿੰਦਾ ਮੈਂ ਪਹਿਲਾਂ ਚਾਚੇ ਦਾ ਮੁੰਡੇ ਤੇਰੀ ਤਾਂ ਕੋਈ ਮੇਰਾ ਨੂੰ ਅਲੀ ਤੂੰ ਬਾਅਦ ਆਇਆ ਤੂੰ ਵੀਡੀਓ ਬਣਾਉਣਾ ਪਿਆ ਤੈਨੂੰ ਮੈਂ ਕੁੱਟਣਾ ਬੜਾ ਹੀ ਤੈਨੂੰ ਐ ਕਿ ਇੱਥੋਂ ਮੱਛਾ ਦੌੜ ਲਾਈਏ ਤੇ ਸਾਡੀ ਇੱਥੇ ਅੰਮਾ ਘਸੀਟੋ ਹੋਏ ਕੰਮ ਹੈ ਉਹਦੀਆਂ ਬੱਚੀਆਂ ਅੰਦਰ ਗਈਆਂ ਟਮਾਟਰ ਮੈਨੂੰ ਛੱਡ ਦੇ ਜਾਨ ਦੇ ਕਿੱਥੇ ਜਾਂਦਾ ਇਹ ਵੀ ਪੁੱਤਰ ਕਰੀ ਕਰਾ ਚੁੱਕ ਚੁੱਕ ਜੀ ਉਹਨੇ ਓਏ ਉਹ ਵੀਆਂ ਦੇ ਕਿੱਲ ਦੇ ਹੱਥ ਤੇ ਕੋਈ ਛਿੱਲਾ ਸੱਟੀ ਓਏ ਇਹਨੂੰ ਸਟਿੰਗ ਪਿਆ ਹੈ ਕੱਲਾ ਬੈਗ ਕੇ ਨਾ ਪਵਾ ਪਾਰਕੋ ਓਏ ਉਹਦੀ ਕਿਰਨਾ ਚੋਕੀ ਮੈਨੂੰ ਨਾ ਪੁਕਾਰੇ ਯਾ ਅਲੀ ਅਲੀ ਕਿੱਥੇ ਦੀ ਸੀੜੀ ਕੱਢਣੀ ਅਲੀ ਇੱਥੇ ਪਾ ਇੱਥੇ ਬੰਨੀ ਇਹ ਭਈਆ ਅਗਲੇ ਕਿਲੇ ਤੇ ਸੀੜੀ ਪੜਾ ਨੂੰ ਕਰ ਅਲੀ ਰੋਟੀ ਪੜਾ ਨੂੰ ਲੈ ਜਾ ਇਹ ਅਗਲਾ ਕਿਲਾ ਜੇ ਭਾਈ ਕਿਹੜਾ ਇੱਥੇ ਬੰਨੀ ਹਾਂਜੀ ਇਹ ਭਾਈ ਕਿਲਾ ਹੈ ਤੁਹਾਡਾ ਟਾਰਗੇਟ ਹੈ ਅੱਜ ਦਾ ਨਾ ਹੋਰ ਅਸੀਂ ਪਕੜਾਈਏ ਓਏ ਮਿੱਟੀ ਚਾਟ ਦੇਣ ਲੱਗੀ ਚੋ ਨਾ ਕਰ ले लो मत किसी टॉप को ले लो ओए अली भाई ये नहीं है आपको घसीटता अली सीब ओए अली सीबी ले लो मत किसी टॉप मुझको ले लो यार एक मैं टिकटॉक देखी उसमें ना बच्चे को ना ट्रैवल करने के लिए मतलब घुमाने के लिए लेके जाता है सीधा हो गई अस्सलाम वालेकुम ओए ऐसे नहीं कैदी बन नहीं हुए ठीक ठाक इन्हों कैदी ये बन पकड़ी नहीं जरा ताहिर भाई फिर बताओ हमको ये कराना है कि नहीं क्यों करना हमारे बाबा भी वेले हैं उन्हें जाना है फिर हैं कुछ पूछ के दस दो ले ला एक कारा है उन्हें इधर नहीं वो तेरे ओए खुदा दे ना और पड़ा काले नोड़े पता नहीं तेरी खैर नहीं ਇਹਨੇ लगती ਮੈਨੂੰ ਮਾਰ ਕੇ ਖੁੱਡ ਮੈਨੂੰ ਅੰਦਰ ਹੀ ਫਿੱਟ ਕਰਦੇ ਨੇ और जा पता लग गया उधर ही अच्छा अच्छा ਪੁੱਛਿਆ ਪੂਰਾ ਹੋਇਆ ओए ये बांध नहीं है डबल कसियां दी करके एंड ਚੱਲ करके ਬੰਨ ਹੂੰ ਫਿਰ उधर लेके जा इनु मैं तो बननी है उधर ले जा ਨਹੀਂ भाई दीवार ਦੇ ਵਿੱਚ ਹੀ ਲੱਗਣ ਗਿਆ ਜੇ ਇੱਧਰ ਆ ਇੱਧਰ ਆ ਇੱਧਰ ਆ ओए उधर मामा उधर बस ओ बस ਉਹ ਖਿੱਚ ਓਏ ਉਹਨੇ ਨੂੰ ਛੱਡੀ ਨਾ ਕਿਦਾ ਉਹ ਨਹੀਂ ਮੈਂ ਛੱਡਦਾ ਅਲੀ ਜ਼ੂਮ ਵੀ ਹੁੰਦਾ ਹੀ ਜ਼ੂਮ ਵੀ ਹੁੰਦਾ ਹੀ ਜ਼ੂਮ ਵੀ ਹੁੰਦਾ ਹੀ ਕੁੱਟ ਕੇ ਬੰਨੀ ਨਾ ਕੁੱਟ ਕੇ ओड़ा वड़ हां और बैठने के लिए भी रहने देना ले ओ भाई बड़ा काड़े दी तो हुन मैं पहली बार जिंदगी से अपनी प्यारा खोल के बने बाटी यार बैठना भी उसने बस ठीक है फिर ये खुले जा ना पड़ा बंद ओड़ा ले आ ओड़ा ले आ इधर ला इधर ही बाहर भाई यार उधर बनना है गलत काम है अली तो ने करोड़ देनी है गली में जीते ऊपर ਇਹਦੇ ਓਏ ਓਏ ਅਲੀ ਇਹਦੇ ਅੱਗੇ ਹੁਣ ਪੱਠੇ ਪਾਓ ਜਿੰਨੇ ਪਾਣੇ ਦੇ ए ये हम ਜੇ सब ਕਰ भाग लाना ਇਹਨੇ ਇੱਕ ਵਾਰੀ ਦੌੜ ਲਾ ਦਿੱਤੀ ਨਾ ਤੇ ਮਾਂ ਭੈਣ ਨੇ ਕੋਈ ਨਹੀਂ ਸੀ ਚੱਲ ਯਾਰ ਜਦੋਂ ਓਏ ਜਦੋਂ ਅਸੀਂ ਇਹਨੂੰ ਲੈ ਕੇ ਆਏ ਨਾ ਉਸਨੇ ਨੇ ਬੰਦੇ ਦਰਾਤੇ ਲੈ ਆਓ ਯਾਰ ਇਸਕਾ ਖਾਣਾ ਲੈ ਆਓ भाई जी ने किला पुੱਟਦਾ ਫੇਰ ਹੀ ਹੋਣਾ ਹੈ ओ यार वीडियो बना के नु बोतल पे और ले आई बोतल ਲੋ ਭਾਈ ਬੋਤਲ ਪੀ पी ਲਗੇ ले ते थोड़ी जी नु दे ਇਹਨਾਂ ਬੱਚਾ ਪਾਰਟੀ ਵੇਖ ਲਓ जल्दी पी ले सारी ਬੱਚੇ ਵੀ ਆਏ ਠੀਕ ਹੈ ਰਾਣਾ ਜੀ ਮਿਸ਼ਨ ਸਕਸੈਸ ਉਹਦੇ ਕੀ ਪਿੱਛੋਂ ਮੜਾ ਲੱਗ ਬਣ ਕੇ ਕਹਿੰਦੀ